ਵਿਰਜੀ ਕਿਹੜੀ ਬਰੀਡ ਹੈ ਜੀ? ਇਹ ਚੁਆਵਾ ਜੀ। ਚੁਆਵਾ, ਇਹਦਾ ਨਾਮ ਕੀ ਹੈ ਜੀ? ਇਹਦਾ ਨਾਮ ਚਿੱਲੀ ਹੈ ਜੀ। ਕਿੰਨੀ ਕੇਜ ਹੋਗੀ ਇਹਦੀ? ਇਹ ਵੀਰੇ 1.5 ਸਾਲ ਦੀ ਹੈ ਜੀ। 1.5 ਸਾਲ ਦੀ। ਵੀਰ ਜੀ ਇਹਦੇ ਬੱਚੇ ਵੀ ਹੁੰਦੇ ਲਵੇ ਜੀ? ਹਾਂਜੀ ਹੁੰਦੇ ਆ ਬੱਚੇ ਇਹਦੇ। ਇਹ ਕਿੰਨੇ ਕੁ ਦਾ ਬੱਚਾ ਦਿੰਦੇ ਜੀ ਇਹਦਾ? ਇਹਦਾ ਬੱਚਾ ਵੀਰੇ ਮਿਲ ਜਾਂਦਾ 35 ਤੋਂ 40 ਹਜ਼ਾਰ ਦਾ। 35 ਤੋਂ 40 ਹਜ਼ਾਰ ਦੇ ਵਿੱਚ ਇਹਦਾ ਬੱਚਾ ਮਿਲ ਜਾਂਦਾ? ਹਾਂਜੀ ਹਾਂਜੀ। ਇੱਥੇ ਤੁਸੀਂ ਹੁਣ ਸ਼ੋਅ ਨਹੀਂ ਲੈ ਕੇ ਆਏ ਜੀ? ਹਾਂਜੀ ਹਾਂਜੀ, ਇਹਨੂੰ ਸ਼ੋਅ ਹੀ ਕਰਦੇ ਹਾਂ ਜੀ। ਅੱਛਾ ਜੀ। ਹਾਂਜੀ ਠੀਕ ਹੈ ਵੀਰ ਜੀ। ਆਪਣਾ ਕਿੱਥੇ ਲੋਕੇਸ਼ਨ ਹੈ ਜੀ? ਆਪਾਂ ਖੰਨੇ ਤੋਂ ਆ ਜੀ। ਖੰਨੇ ਤੋਂ ਵੀਰ ਜੀ ਇਹ ਤੁਹਾਡੇ ਸਟੱਡ ਵੀ ਹੁੰਦਾ ਜੀ ਇਹਦਾ? ਹਾਂਜੀ ਸਟੱਡ ਵੀ ਹੈਗਾ ਜੀ ਆਪਣੇ ਕੋਲ। ਸਟੱਡ ਸਰਵਿਸ ਕਿੰਨੇ ਚ ਦਿੰਦੇ ਜੀ? ਇਹਦੀ ਸਟੱਡ ਸਰਵਿਸ ਆਪਾਂ ਬੱਚੇ ਤੇ ਵੀ ਦੇ ਦਿੰਦੇ ਆ, ਜਿੱਦਾਂ ਕੋਈ ਨੋਨ ਹੁੰਦਾ ਬੰਦਾ ਤਾਂ ਬੱਚੇ ਤੇ ਵੀ ਦੇ ਦਿੰਦੇ ਆ। ਉਦਾਂ ਫੀਸ ਆ ਜੀ ਇਹਦੀ 25,000। 25,000 ਰੁਪਏ ਸਟੱਡ ਸਰਵਿਸ ਦੀ ਫੀਸ ਹੈ ਜੀ ਇਹਦੀ। ਜੇ ਕਿਸੇ ਵੀਰ ਨੂੰ ਚਾਹੀਦੇ ਹੋ ਤਾਂ ਵੀਰ ਨਾਲ ਕੰਟੈਕਟ ਕਰ ਸਕਦਾ। ਕਿਹੜੀ ਲੋਕੇਸ਼ਨ ਜੀ ਤੁਸੀਂ? ਆਪਾਂ ਖੰਨੇ ਤੋਂ ਆ ਜੀ। ਖੰਨੇ ਤੋਂ ਆ ਵੀਰ ਜੀ। ਹੋਰ ਆਪਣੇ ਲਈ ਵੀਰ ਜੀ ਕਿਹੜੇ ਕਿਹੜੇ ਬਰੀਡ ਆਉਂਦੇ ਨੇ? ਹੋਰ ਆਪਣੇ ਕੋਲ ਵੀਰੇ ਹਸਕੀ ਵੀ ਆ, ਸ਼ਿਰਜੂ ਨੇ ਇੱਥੇ ਸ਼ਿਰਜੂ ਲੈ ਕੇ ਆਇਆ। ਉਹ ਆਪਣਾ ਕੁੱਤਾ ਇੰਪੋਰਟ ਆ ਜੀ ਥਾਈਲੈਂਡ ਤੋਂ। ਥਾਈਲੈਂਡ ਤੋਂ? ਹਾਂਜੀ ਹਾਂਜੀ, ਉਹ ਫੀਮੇਲ ਆ ਜੀ ਸ਼ਿਰਜੂ। ਉਹ ਕਲਚਰ ਪਾਉਣ ਵਾਲਾ ਕੁੱਤਾ ਜੀ ਆਪਣਾ। ਠੀਕ ਹੈ ਜੀ। ਇੱਕ ਵੀਰੇ ਉਹ ਜਿਹੜੇ ਡੱਬੇ 'ਚ ਬੰਦ ਸੀ, ਉਹ ਵੀਰੇ ਪੂਡਲ ਆ ਜੀ, ਉਹ ਵੀ ਇੰਪੋਰਟ ਆ, ਚਾਈਨਾ ਤੋਂ ਇੰਪੋਰਟ ਆ ਜੀ। ਚਾਈਨਾ ਤੋਂ ਇੰਪੋਰਟ? ਦਿਖਾਉਂਗੇ ਜੀ ਉਹਨੂੰ? ਦਿਖਾ ਦਿੰਦੇ ਹਾਂ ਵੀਰੇ। ਚਿੱਲਿਆ ਇਹਦਾ ਨਾਮ ਕੀ ਹੈ ਜੀ? ਇਹਦਾ ਨਾਮ ਡੂਡਲ ਆ ਜੀ। ਕਿੰਨੀ ਕੇਜ ਹੋਣੀ ਜੀ ਇਹਨਾਂ ਦੀ? ਇਹ ਵੀ ਆਪਣਾ 1.5 ਸਾਲ ਦਾ ਹੀ ਹੈ, 1.5 ਪੌਣੇ 2 ਸਾਲ ਦਾ ਜੀ। ਅੱਛਾ ਜੀ, ਸਟੱਡ ਹੈ ਜੀ? ਹਾਂਜੀ ਹਾਂਜੀ ਸਟੱਡ ਹੈ ਜੀ। ਇੰਪੋਰਟ ਆ ਜੀ, ਚਾਈਨਾ ਇੰਪੋਰਟ ਆ। ਚਾਈਨਾ ਇੰਪੋਰਟ ਆ, ਡਾਇਰੈਕਟ ਇੰਪੋਰਟ ਆ ਜੀ। ਹਾਂਜੀ ਹਾਂਜੀ। ਇਹਦੇ ਉੱਤੇ ਬੱਚੇ ਹੁੰਦੇ? ਹਾਂਜੀ ਬੱਚੇ ਹੁੰਦੇ ਆ, ਫੀਮੇਲਾਂ ਵੀ ਨੇ, ਉਹ ਵੀ ਆਪਣੇ ਕੋਲ ਇੰਪੋਰਟ ਹੀ ਨੇ ਜੀ ਚਾਈਨਾ ਤੋਂ। ਇੰਪੋਰਟ ਹੀ ਆ ਚਾਈਨਾ ਤੋਂ। ਚਾਈਨਾ ਤੋਂ ਇੰਪੋਰਟ ਆ ਤੁਹਾਡੇ ਲਈ। ਹਾਂਜੀ ਹਾਂਜੀ। ਇਹਦਾ ਵੀਰੇ ਬੱਚਾ ਕਿੰਨਾ ਦਿੰਦੇ ਤੁਸੀਂ? ਇਹਦਾ ਵੀਰੇ ਬੱਚਾ 1,00,000 ਰੁਪਏ ਦੇ ਨੇੜੇ ਤੇੜੇ ਹੁੰਦਾ ਜੀ। 1,00,000 ਰੁਪਏ ਨੇੜੇ? ਵਧੀਆ ਬੱਚਾ ਜੀ। ਠੀਕ ਹੈ ਜੀ। ਇਹ ਵੀਰੇ ਇਹਨੂੰ ਖਾਣ ਪੀਣ ਨੂੰ ਕੀ ਦਿੰਦੇ ਜੀ? ਨੋਰਮਲ ਖਾਣ ਪੀਣ ਨੂੰ ਨੋਰਮਲ, ਜਿੱਦਾਂ ਹੁਣ ਅਸੀਂ ਡੌਗ ਫੂਡ ਦਿੰਦੇ ਆ ਜੀ, ਫੀਡ ਦਿੰਦੇ ਆ ਇਹਨਾਂ ਨੂੰ ਤੇ ਚਿਕਨ ਚੁਕਨ ਦਿੰਦੇ ਆ ਜੀ। ਚਿਕਨ? ਹਾਂਜੀ ਹਾਂਜੀ। ਮਤਲਬ ਇਹ ਵੀਰ ਜੀ ਕਿੰਨੀ ਕੁ ਗਰਮੀ ਗੁਰਮੀ ਮੰਨਦੇ ਨੇ? ਨਹੀਂ ਗਰਮੀ ਇੰਨੀ ਜ਼ਿਆਦਾ ਨਹੀਂ ਮੰਨਦੇ ਵੀਰੇ, ਨੋਰਮਲ ਆ। ਹੁਣ ਜਿੱਦਾਂ ਉਰੇ ਥੋੜ੍ਹੀ ਧੁੱਪ ਆ ਤਾਂ ਕਰਕੇ ਥੋੜ੍ਹੀ ਮੰਨਦੇ ਆ, ਉੱਦਾਂ ਜਿਵੇਂ ਨੋਰਮਲ ਆਪਾਂ ਨੋਰਮਲ ਟੈਂਪਰੇਚਰ 'ਚ ਰੱਖੀਏ ਕੋਈ ਐਡੀ ਖਾਸ ਨਹੀਂ ਮੰਨਦੇ। ਠੀਕ ਆ, ਮਤਲਬ ਗਰਮੀਆਂ 'ਚ ਤਾਂ ਏ ਸੀ ਥੱਲੇ ਰਹਿੰਦੇ? ਹਾਂਜੀ ਹਾਂ, ਏ ਸੀ ਲੱਗਿਆ ਹੁੰਦਾ ਵੈਸੇ। ਗਰਮੀ 'ਚ ਤਾਂ ਸਾਰੇ ਕੁੱਤਿਆਂ ਨੂੰ ਏ ਸੀ ਚੱਲੂ ਆ। ਹਾਂਜੀ ਆ ਜੋ ਬਾਈਆਂ ਲਵੇ ਸਿਟੀਜੂ ਵੀ ਨੇ ਜੀ, ਬਾਈਆਂ ਤੋਂ ਪੁੱਛਦੇ ਆ ਸਿਟੀਜੂ ਬਾਰੇ ਜੀ। ਵੀਰੇ ਇਹ ਸਿਟੀਜੂ ਵੀ ਤੁਹਾਡੇ ਇੰਪੋਰਟ ਨੇ ਜੀ? ਉਹ ਵਾਲਾ ਮੇਲ ਇੰਪੋਰਟ ਹੈ ਜੀ। ਉਹ ਮੇਲ ਇੰਪੋਰਟ ਹੈ ਜੀ। ਆ ਇੰਪੋਰਟ ਇੰਪੋਰਟ ਦੀ ਬੱਚੀ ਹੈ, ਇੰਪੋਰਟ ਦੀ ਡਾਇਰੈਕਟ ਬੱਚੀ ਹੈ। ਹਾਂਜੀ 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 ਹਾਂਜੀ। ਇਹ ਵੀ ਜੀ ਸ਼ੋਅ ਵਾਸਤੇ ਲੈ ਕੇ ਆਏ ਜੀ? ਹਾਂਜੀ। ਤੁਹਾਡੇ ਲਵੇ ਇਹਨਾਂ ਦੇ ਬੱਚੇ ਵੀ ਹੁੰਦੇ ਜੀ? ਹਾਂਜੀ ਵੀਰੇ ਹੁੰਦੇ ਨੇ ਜੀ। ਬੱਚਾ ਵੀਰੇ ਕਿੰਨੇ ਕਰਦੇ ਨੇ ਜੀ? ਜਿਹੜਾ ਉਹਦਾ ਬੱਚੇ ਹੋਣਗੇ ਜੀ ਉਹ 50+ ਹੋਊਗਾ, 50,000 ਤੋਂ ਪਲੱਸ ਹੋਊਗਾ ਜੀ। ਤੇ ਜਿੱਦਾਂ ਆਹ ਫੀਮੇਲ ਆ ਇੰਪੋਰਟ ਦੀ ਬੱਚੀ ਆ ਗਈ, ਇਹਦੇ ਬੱਚੇ ਹੋਣਗੇ ਤੇ ਇਹ ਕੁਆਲਿਟੀ ਕਹਿ ਦਈਏ ਇਹ ਆਪਣੇ 35,000 ਰੁਪਏ ਦਾ ਬੱਚਾ ਹੋ ਜਾਂਦਾ ਜੀ। ਜਿਹੜਾ ਡਾਇਰੈਕਟ ਇੰਪੋਰਟ ਆ ਜੀ ਉਹਦਾ 50 ਤੋਂ ਪਲੱਸ ਆ ਜੀ? ਇਹਦਾ 35 ਤੋਂ? ਇਹਦਾ 35 ਤੋਂ ਜੀ। ਹਾਂਜੀ, ਇਹ ਡਾਇਰੈਕਟ ਇੰਪੋਰਟ ਦੀ ਬੱਚੀ ਹੈ ਜੀ। ਹਾਂਜੀ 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 ਹਾਂਜੀ। ਤੇ ਵੀਰ ਜੀ ਇਹਨਾਂ ਦੀ ਏਜ ਕਿੰਨੀ ਕੁ ਹੋਈ ਆ? ਜਿਵੇਂ ਇਹ ਇਸ ਟਾਈਮ ਵੀਰੇ 8 ਮਹੀਨੇ ਦੀ ਫੀਮੇਲ ਹੈ ਜੀ। 8 ਮਹੀਨੇ ਦੀ ਫੀਮੇਲ ਜੀ? ਹਾਂਜੀ। ਤੇ ਉਹ ਉਹ ਹੈਗਾ ਜੀ 20 ਮਹੀਨੇ ਦਾ? 20 ਮਹੀਨੇ ਦਾ ਜੀ। 1.5 ਸਾਲ ਤੋਂ ਥੋੜ੍ਹਾ ਉੱਪਰ ਹੋ ਗਿਆ। ਕਿੰਨੇ ਕੁ ਮਹੀਨੇ ਦੇ ਬੱਚੇ ਦੇਣ ਲੱਗ ਜਾਂਦੇ ਜੀ? 1.5 ਸਾਲ ਦੀ ਫੀਮੇਲ ਦੇ ਬੱਚੇ ਲੈਂਦੇ ਹਾਂ ਜੀ ਆਪਾਂ। 1.5 ਸਾਲ ਦੀ ਫੀਮੇਲ ਦੇ ਬੱਚੇ ਲੈਂਦੇ? ਹਾਂਜੀ, 18 ਮਹੀਨੇ ਦੇ ਬੱਚੇ ਲਈ ਜਾਂਦੇ। 18 ਮਹੀਨੇ ਦੀ ਫੀਮੇਲ ਆ ਜੀ ਬੱਚੇ ਦੇਣ ਲੱਗ ਜਾਂਦੇ ਜੀ। ਤੇ ਇਹ ਹਜੇ ਹੁਣ ਜਿਵੇਂ ਅਜੇ 8 ਮਹੀਨੇ ਦੀ ਆ, ਹਜੇ ਇਹਨੂੰ ਆਪਾਂ 10 ਮਹੀਨੇ ਹੋਰ ਵੇਟ ਕਰਾਂਗੇ। ਹਾਂਜੀ ਹਾਂਜੀ, ਅਜੇ ਇਹਨੂੰ ਚੈਂਪੀਅਨ ਕਰਾਂਗੇ ਸ਼ੋਅ ਕਰਕੇ, ਕੰਪਲੀਟ ਚੈਂਪੀਅਨਸ਼ਿਪ ਕੰਪਲੀਟ ਕਰਕੇ ਫਿਰ ਬੱਚੇ ਲਵਾਂਗੇ ਜੀ। ਪਹਿਲਾਂ ਕਿਤੇ ਸ਼ੋਅ ਲੜੇ ਨਹੀਂ? ਹਾਂਜੀ ਹਾਂ, ਕਿੱਥੋਂ? ਕਾਫੀ ਸ਼ੋਅਾਂ 'ਚ ਇਹ ਅੰਬਾਲੇ ਹੋਇਆ ਸੀਗਾ ਜੀ। ਹਾਂਜੀ, ਤੇ ਹੁਣ ਇੱਕ ਆਪਣੇ ਬਰਨਾਲੇ ਵੀ ਜਿੱਤੀ ਹੈ ਜੀ। ਇਹ ਬਰਨਾਲੇ ਵੀ ਜਿੱਤੀ ਹੈ ਜੀ? ਹਾਂਜੀ ਹਾਂਜੀ ਹਾਂਜੀ, ਹੁਣ ਉਦੋਂ ਮਾਨਸੇ ਭੀਖੀ ਲਾ ਕੇ ਆਏ ਹਾਂ ਸ਼ੋਅ। ਹਾਂਜੀ, ਪਟਿਆਲੇ ਵੀ ਲੱਗੀ ਹੈ ਜੀ ਇਹ। ਠੀਕ ਹੈ ਠੀਕ। ਹਾਂ ਜੀ, ਕਾਫੀ ਸ਼ੋਆਂ 'ਤੇ ਲੱਗੀ ਹੈ ਜੀ ਇਹ। ਬੈਸਟ ਮਾਈਨਰ ਪੱਪੀ ਲੱਗਦੀ ਰਹੀ ਹੈ ਇਹ। ਠੀਕ ਹੈ ਠੀਕ। ਉੱਥੇ ਆਪਾਂ ਉੱਥੇ ਕਿੱਥੇ ਗਏ ਸੀ? ਉੱਥੇ ਮੁਕਤਸਰ ਵੀ ਲੱਗੀ ਹੈ ਜੀ। ਮੁਕਤਸਰ ਵੀ? ਹਾਂਜੀ। ਇਹ ਵੀਰੇ ਕਈ ਸ਼ੋਆਂ ਤੋਂ ਜਿੱਤ ਚੁੱਕੀ ਫੀਮੇਲ ਆ ਜੀ ਇਹਨਾਂ ਲਵੇ, ਕਈ ਸ਼ੋਆਂ ਤੋਂ ਫੀਮੇਲ ਜਿੱਤ ਚੁੱਕੀ ਹੈ ਜੀ। ਅਤੇ ਇਹਦਾ ਬੱਚਾ ਕਿੰਨੇ ਦਊਂਗੀ? ਏਸੀ ਦੀ ਲੈਣਾ ਹੋਵੇ ਬੱਚਾ? ਏਸੇ ਦਾ ਹੀ, ਇਹ ਕੁਆਲਿਟੀ ਮਿਲ ਜੂਗੀ ਵੀਰੇ ਉਹਦਾ 35 'ਚ। ਇਹਦਾ 50 ਦਾ ਹੀ ਮਿਲੂਗਾ, ਇਹਦੇ ਬੱਚੇ ਉਹ ਡੋਗ ਨਾਲ ਲਵਾਂਗੇ। ਅੱਛਾ ਠੀਕ ਹੈ, ਇਹਦਾ 50 ਦੀ ਮਿਲੂਗਾ ਜੀ। ਉਹ ਇਹਦੇ ਨਾਲ ਦੀ ਕੁਆਲਿਟੀ ਬਾਈ 35-40 'ਚ ਦੇ ਦੇਣਗੇ। ਰਬੜਾ ਕੱਢੋ ਬਰੀਕ ਵਾਲੀਆਂ। ਅਤੇ ਵੀਰ ਜੀ ਆਪਣਾ ਕਨੈਕਟ ਨੰਬਰ ਬੋਲ ਦਿਓ ਵਿੱਚ। ਆਪਣਾ 9914937096। ਇਹ ਕੇ ਸੀ ਆਈ ਪੇਪਰ ਨਾਲ ਹੀ ਦਊਂਗੀ ਬੱਚੇ? ਹਾਂਜੀ ਹਾਂਜੀ ਹਾਂਜੀ, ਖੰਨਾ ਲੋਕੇਸ਼ਨ ਹੈ ਜੀ ਆਪਣੀ। ਖੰਨਾ? ਹਾਂਜੀ ਹਾਂਜੀ। ਸਾਰੇ ਪੇਪਰ ਕੇ ਸੀ ਆਈ ਜੀ? ਵਿਦ ਕੇ ਸੀ ਆਈ ਨੇ ਜੀ ਸਾਰੇ ਆਪਣੇ ਕੈਨਲ ਦੇ ਜਿੰਨੇ ਵੀ ਡੌਗ ਨੇ ਸਾਰੇ ਵਿਦ ਕੇ ਸੀ ਆਈ ਨੇ। ਕੈਨਲ ਦਾ? ਕੈਨਲ ਦਾ ਜੀ, ਜੱਜ ਕੈਨਲ ਹੈ ਜੀ, ਜੱਜ ਕੈਨਲ ਬਾਈ ਦਾ ਨਾਮ ਹੈ ਜੀ ਕੈਨਲ ਦਾ। ਧੰਨਵਾਦ ਜੀ। ਠੀਕ ਹੈ ਜੀ, ਥੈਂਕ ਯੂ। BOB ਲੱਗਿਆ ਬਾਈ, ਤੁਸੀਂ ਦੱਸੋਗੇ ਬਾਈ ਦੇ ਬਾਰੇ? ਬਾਈ ਇਹ ਬਾਈ ਕਦੋਂ ਸ਼ੋਅ 'ਚ ਲੱਗ ਗਏ ਤੁਸੀਂ ਇਹਨੂੰ? ਹੁਣ ਲੱਗਿਆ ਸੀਗਾ ਜੀ। ਅੱਛਾ ਜੀ ਵੀਰੇ। ਹਾਂਜੀ, ਬੈਸਟ ਆਫ ਬਰੀਡ ਲੱਗਿਆ, ਬੈਸਟ ਆਫ ਬਰੀਡ ਲੱਗਿਆ ਜੀ। ਬਰੀਡ ਦੇ ਵਿੱਚੋਂ ਬੈਸਟ ਆ ਗਿਆ ਜੀ। ਅੱਛਾ, ਬਰੀਡ 'ਚੋਂ ਬੈਸਟ ਆਇਆ ਜੀ।
ਪਹਿਲੇ ਨੰਬਰ 'ਤੇ ਇਹ ਆਇਆ ਜੀ, ਸੈਕਿੰਡ ਵੀ ਇਹਨਾਂ ਲਈ ਵੀ ਆਈ, ਸੈਕਿੰਡ ਨੰਬਰ 'ਤੇ ਇਹਨਾਂ ਦੀ ਉਹ ਫੀਮੇਲ ਆਈ ਹੈ ਜੀ।